ਦੇ ਨਾਲ ਖੇਤੀ ਵੀ ਕਰਦੇ ਹੋ। ਭਾਈ ਮੈਂ ਕਿਸਾਨ ਦਾ ਪੁੱਤ ਹਾਂ। ਐਗਰੀਜ਼ੋਨ ਹੀ ਕਿਉਂ? ਐਗਰੀਜ਼ੋਨ ਵਾਲਿਆਂ ਦੀ ਫੈਕਟਰੀ ਮੈਂ ਖੁਦ ਜਾ ਕੇ ਦੇਖਿਆ। ਉੱਥੇ ਇਹ ਕੱਲਾ ਪੁਰਜਾ ਆਪ ਤਿਆਰ ਕਰਦੇ ਨੇ। ਝਾੜ ਵੱਧ, ਖਾਦ ਤੇ ਤੇਲ ਦੀ ਖਪਤ ਘੱਟ। ਕਿਸਾਨ ਵੀਰੋ, ਐਗਰੀਜ਼ੋਨ ਦਾ ਰੋਟਾਵੇਟਰ ਤੇ ਸੁਪਰ ਸੀਡਰ ਹੀ ਖਰੀਦੋ। ਸਫਲ ਕਿਸਾਨ ਦੀ ਚੋਣ ਐਗਰੀਜ਼ੋਨ। ਐਗਰੀਜ਼ੋਨ ਪਟਿਆਲਾ ਤੇ ਰੋਟਾਵੇਟਰ ਤੇ ਸੁਪਰ ਸੀਡਰ।